कुछ क लोगों ने जिहड़े कि बहुत घटिया सोच दे मालक ने ओह लोगों ने दिलप्रीत ढिल्लों की फैमिली का मुद्दा बहुत चक रखा बहुत ज्यादा नजायज आपां ये हक हैगा भी आपां किसी की फैमिली इंटरफेयर करिए सिंगर है एक्टर है मॉडल है कोई मर्जी बंदा यार है तो लास्ट के इंसान है वह ना थोड़े वर्गे लड़ू जिहड़े आ पेज बनाई बैठे ने यूट्यूब के चैनल ये ना भी चक चक के पोस्टें ही पाउणी हुंदियां ने किसी की फैमिली दे विच कोई प्रॉब्लम आउंदी आ मैं कोई किसी दे मतलब कोई इदा गल नहीं करना चाहुंदा जां मैं कोई फेम वास्ते गल नहीं करना चाहुंदा मैं सिर्फ मेरे दिल की एक पड़ा समय वह कढ़ना चाहना यार मैं क्यों सवेर का मैं देख ही जाना जो तो भी मैं यूट्यूब खोलदा है ना तो क्योंकि साढ़ा तो कम अभी तो देखना होंगे भाई कि गाना आया है ना तो कदों की किमें कोई कि बंदा कि कम कर रहा है तो कौन किमें कम कर रहा राइट सो मैं वेखी नैटवर्क प्रॉब्लम है भाई नहीं हूँ ठीक है हैलो हैलो सो मैं वेख्या भी तुसी नहीं मतलब कुछ क लोगों ने जिहड़े कि बहुत घटिया सोच दे मालक ने वो लोगों ने दिलप्रीत ढिल्लों की फैमिली का मुद्दा बहुत चक रखा बहुत ज़्यादा नजायज मैनू लगता नहीं भी जिहड़े लोगों ने मुद्दा चक रखा बेवकूफ जनता ने भी उन्होंने कोई दिलप्रीत बाई नू मिलिया होगा नहीं मिलिया होना ठीक है जी पांच चार के मिल गए होणगे ठीक है ना जा अंबर भाभी कोई मिलिया होना राइट क्योंकि जिथे तक मैं वेख्या जिथे तक मैं सुनिया बहुत नाइस फैमिली है ना बहुत चलो लड़ाइया पढ़ाइया होंगे रेंद्र अंडरस्टैंडिंग भी मिसअंडरस्टैंडिंग भी हो जाती है सो प्लीज़ मैं थोड़े दोए हाथ जोड़ के बेनती करदा जिहड़े यू एक तो यूट्यूब ते जिहड़े चैनल बनाई बैठे ने जां फेक न्यूज़ां फैलाई जांदे ने ओ जी आए हो गया फलाना हो गया तिमका हो गया ना करो यार प्लीज़ है ना किसी का घर जे चंगे तरीके बस रहा है ना छोटी लड़ाई होंगी है थोड़े वर्ग उन्होंने वड्डी कर देंगे भी मजबूर होना पै जाता भी रिश्ते दोबारा नहीं भी दोबारा जावे भी लोग की सोचणगे शायद मैं गलत हो सकता जो थोड़ा लगता मैं गलत है तो मैं दस दौ पर मैनू नहीं लगता भी आपू हक हैगा भी आप किसी की फैमिली इंटरफेयर करिए सिंगर है एक्टर है मॉडल है कोई मर्जी बंदा यार है तो लास्ट के इंसान है वह ना इंसान है भी उन्हें भी आपकी जिंदगी जीनी है वह भी एक नॉर्मल आ तुम स्टार बनाने वाले हो तुम कख तो लख बनाने वाले हो तुम कख बनाने वाले हो ठीक है ना यदा मतलब यही है भी जे तुम किसी स्टार बनाता जी उन्हों तुम बहुत घेंट सिंगर दस रहे हो तो थोड़े गाने लगते तो थोनू वधिया है ना भी हाँ डीजे ते ला ला नचते थे अजे तुम उन्होंने बैड कमेंट दे रहे हो ठीक है ना इदा ना करो प्लीज़ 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 कल ये टाइम किसी पर भी आ सकता है ठीक है जी ये निजी जिंदगी आ फैमिली का मैटर है जी सो मैनू नहीं लगता किसी मेरी लाइफ के इंटरफेयर करना चाहिए ज मैनू किसी की लाइफ के इंटरफेयर करना चाहिए मेरी दोस्त मित्रां भैन भरावां किसी भी यार किसी भी थोड़े फैमिली मैंबर के नाल थोड़ी लड़ाई होंगी थोड़ी सोशल मीडिया से आती नहीं आती ना तुम अपनी इज्जत बचाते फिरते होंगे भी हाँ यार तुम तो सड़े हो जो लड़ते होंगे ना घरों आवाज भी नहीं निकल देंगे है बिच बिच तो इदा के होंगे ने ठीक है जी सो ब्रदर ज कई भैन भी ने ब्रदर भी ने रिक्वेस्ट है जी जे तुम कुछ चंगा नहीं कर सकते तो बुरा भी ना करो यार हाँ जी बुरा भी ना करो वह भी भरा साडा वह भी किसी का पुत उधरों भाभी भी किसी की धी है यार वो दुख सिर्फ माँ प्यो भैन भरा पता होंगे एक भैन का जो प्रॉब्लम चलती होंगी भी की दुख हों उधरों फैमिली मैंबर पता होंगे भी की दुख हों थोड़े वर्गे लड़ू जिहड़े आ पेज बनाई बैठे ने यूट्यूब के चैनल ये भैन चोद ने ना भी चक चक के पोस्टें ही पाउणी हुंदी ने जो है हकीकत है ठीक है जी भी मेरे तो बहुत कुछ बोलिया जाना ब्रदर भी ये हरकत छड़ दो यार किसी चंगी चीज़ को प्रमोट करो एड्डी बीमारी चल रही है ठीक है ना करोना की जो तुम कहने भी करोना की बीमारी ने ठल पा ली हजे तक नहीं पाई बेवकूफ लोगों नहीं पाई
ਉਹ ਚੀਜ਼ ਨੂੰ ਵਾਇਰਲ ਕਰ ਦਿਓ, ਉਹ ਚੀਜ਼ ਦੀ ਪ੍ਰਮੋਸ਼ਨ ਕਰ ਦਿਓ ਵੀ ਲੋਕੋ ਘਰੋਂ ਨਾ ਨਿਕਲੋ, ਹਜੇ ਤੱਕ ਵੀ ਇਹ ਚੀਜ਼ ਓਨੀ ਉਹ ਮਹਾਂਮਾਰੀ ਕਰ ਰਹੀ ਹੈ। ਤੁਸੀਂ ਕਿਸੇ ਹੋਰ ਪਾਸੇ ਚੱਲ ਪਏ ਹੋ, ਤੁਸੀਂ ਉੱਤੋਂ ਲਿਖ ਦਿੰਦੇ ਹੋ ਜੀ ਪਾ ਕੇ ਆਪਣੇ ਆਪਦੇ ਪੇਜ 'ਤੇ ਫੋਟੋ, ਆਪਦੀ ਪੇਜ ਦੀ ਰੀਚ ਵਧਾਉਣ ਵਾਸਤੇ ਬਾਬਾ ਜੀ ਦੀ ਫੋਟੋ ਪਾ ਦਿੰਦੇ ਹੋ। ਅਗਰ ਆਪਣੀ ਜ਼ਿੰਦਗੀ ਮੇਂ ਕੁਛ ਅੱਛਾ ਚਾਹਤੇ ਹੋ, 10 ਸੈਕਿੰਡ ਮੇਂ ਜਹਾਂ ਜੇ ਲਿਖੋ, ਸਾਲੇ ਕੋਈ ਅੰਤਰਜਾਮੀ ਹੋ ਤੁਸੀਂ, ਹੈ ਵਟਸਐਪ 'ਤੇ ਸੈਂਡ ਕਰ ਦਿੰਦੇ ਹੋ। ਅਗਰ ਆਪ ਅਗਰ ਆਪ ਦੇ 10 ਜਾਣੋਗਾ ਅਗਰ ਨਹੀਂ ਸੈਂਡ ਕਰੋਗੇ, ਆਪਣੀ ਜ਼ਿੰਦਗੀ ਮੇਂ ਬੁਰਾ ਹੋਗਾ। ਕਿਉਂ ਮੈਥੋਂ ਸੁਣ ਦਿਓਗੋ ਭੈਣ ਚੋਦੋ, ਤੁਸੀਂ ਕਿਸੇ ਇਹੋ ਜਿਹੇ ਦੇ ਘਰ ਜੰਮੇ ਵੀ ਹਾਂ, ਤੁਹਾਨੂੰ ਭਵਿੱਖ ਪਤਾ ਆਪਦਾ। ਪਤਾ ਨਹੀਂ ਕਿੰਨੇ ਕੁ ਮੈਂ ਐਸੇ ਗਰੁੱਪ ਉਹ ਬੰਦੇ ਹੀ ਬਲੌਕ ਕਰ ਦਿੰਦਾ ਹੁੰਦਾ, ਮੈਂ ਜਿਹੜਾ ਕਹਿੰਦਾ ਹੁੰਦਾ ਵੀ ਹਾਂ ਇਹ ਮੈਸੇਜ ਭੇਜਾ, ਅਗਰ ਜੇ 10 ਜਾਣੋ ਕਿ ਨਹੀਂ ਭੇਜੂਗਾ, ਆਪਣਾ ਵਟਸਐਪ ਬਲੌਕ ਹੋ ਜਾਏਗਾ। ਤੁਹਾਡੇ ਨਾਲ ਵੀ ਹੁੰਦੀਆਂ ਨੇ ਇਹ ਚੀਜ਼ਾਂ, ਮੈਨੂੰ ਪਤਾ, ਪਰ ਕੋਈ ਬੰਦਾ ਬੋਲਦਾ ਨਹੀਂ ਯਾਰ ਵੀ ਮੈਂ ਕੀ ਲੈਣਾ। ਤੁਸੀਂ ਉਦੋਂ ਤੱਕ ਨਹੀਂ ਲੈਣਾ ਕੁਛ ਜਦੋਂ ਤੱਕ ਤੁਹਾਡੇ ਨਾਲ ਨਹੀਂ ਹੁੰਦਾ, ਤੁਸੀਂ ਆਪ ਲੈ ਲੈਣਾ ਜਦੋਂ ਤੁਹਾਡੇ ਨਾਲ ਹੋ ਗਈਆਂ ਨਾ ਚੀਜ਼ਾਂ, ਫਿਰ ਤੁਸੀਂ ਕਹੋਗੇ ਹਾਂ ਯਾਰ ਉਹ ਬੰਦਾ ਸਹੀ ਸੀਗਾ, ਸਾਨੂੰ ਉਹਦੇ ਨਾਲ ਨਹੀਂ ਕਰਨਾ ਚਾਹੀਦਾ ਸੀਗਾ। ਬ੍ਰਦਰ ਸਭ ਦੀ ਜ਼ਿੰਦਗੀ ਹੈ, ਠੀਕ ਹੈ ਜੀ। ਸੋ ਇੱਥੇ ਸਭ ਨੂੰ ਹੱਕ ਆਪਦੀ ਜ਼ਿੰਦਗੀ ਜਿਉਣ ਦਾ, ਕੋਈ ਕਿਸੇ ਦਾ ਸਟਾਈਲ ਕੋਈ ਹੋਰ ਹੁੰਦਾ ਜੀਣ ਦਾ, ਕਿਸੇ ਦਾ ਹੋਰ ਹੁੰਦਾ। ਇੱਥੇ ਨਸ਼ੇ ਪੱਤੇ ਵਾਲੇ ਫਿਰਦੇ ਨੇ, ਉਹਨਾਂ ਨੂੰ ਆਪਦੀ ਜ਼ਿੰਦਗੀ ਵਧੀਆ ਲੱਗਦੀ ਹੈ ਜੀ, 4 ਟੀਕੇ ਲਾ ਕੇ ਵੀ ਹਾਂ ਅਸੀਂ ਆਪ ਠੀਕ ਹਾਂ, ਉਹ ਆਪਦੀ ਮਸਤੀ 'ਚ ਨੇ। ਪਤਾ ਉਹਨਾਂ ਨੂੰ ਵੀ ਬਰਬਾਦ ਹੋ ਰਹੇ ਹਾਂ ਅਸੀਂ, ਠੀਕ ਹੈ, ਉਹਨਾਂ ਨੂੰ ਪਤਾ ਹੈ ਵੀ ਅਸੀਂ ਬਰਬਾਦ ਹੋ ਰਹੇ ਹਾਂ, ਫਿਰ ਵੀ ਕਰ ਰਹੇ ਨੇ। ਬ੍ਰਦਰ ਜੀ ਜਾਂ ਭੈਣਾਂ ਨੇ ਮੇਰੀਆਂ ਜਾਂ ਭਰਾ ਨੇ ਮੇਰੇ, ਸੋ ਪਲੀਜ਼ ਹੱਥ ਹੌਲੀ ਕੀ ਕਰਦਾ ਤੂੰ ਡਾਰਲਿੰਗ, ਅਤੇ ਹੱਥ ਜੋੜ ਕੇ ਬੇਨਤੀ ਹੈ ਵੀ ਨਾ ਕਰੋ ਯਾਰ ਇੱਦਾਂ, ਠੀਕ ਹੈ ਜੀ। ਤੁਸੀਂ ਉਹ ਬੰਦੇ ਤੁਸੀਂ ਹੋ ਜਿਹਨਾਂ ਨੇ ਉਹਨਾਂ ਦੇ ਵਿਆਹ ਦੀ ਪ੍ਰੋਬਲਮ ਸੋਲਵ ਆਊਟ ਹੋ ਜਾਣੀ ਹੈ, ਕੋਈ ਗੱਲ ਨਹੀਂ ਯਾਰ, ਵੀ ਇੱਦਾਂ ਨਾ ਕਰੋ ਪਲੀਜ਼, ਹੈ ਨਾ। ਵੀ ਤੁਸੀਂ ਕਿਸੇ ਦੀ ਸ਼ਕਲ ਦੇਖ ਕੇ ਜਾਂ ਕਿਸੇ ਨੂੰ ਦੇਖ ਕੇ ਜੱਜਮੈਂਟ ਨਾ ਲਾਇਆ ਕਰੋ, ਹੈ ਨਾ। ਸੋ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਂ ਜਿਹੜੇ ਜਿਹੜੇ ਇਨਸਾਨਾਂ ਨੂੰ ਮੈਂ ਮਿਲਿਆ, ਮੈਂ ਦਿਲਪ੍ਰੀਤ ਵੀਰੇ ਨੂੰ ਮਿਲਿਆ, ਸੋ ਮੇਰੇ ਲਈ ਬੰਦਾ ਚੰਗਾ, ਠੀਕ ਹੈ ਜੀ, ਕਿਉਂਕਿ ਰਿਸਪੈਕਟਫੁੱਲ ਬੰਦਾ, ਉਹ ਰਿਸਪੈਕਟ ਦਿੰਦਾ ਅਤੇ ਰਿਸਪੈਕਟ ਲੈਂਦਾ। ਜੇ ਮੈਂ ਕਹਾਂ ਮੈਂ ਨਿੱਜੀ ਜ਼ਿੰਦਗੀ ਦੇ ਵਿੱਚ ਜਾਂ ਮੈਂ ਉਹਨਾਂ ਦਾ ਭਾਬੀ ਨਾਲ ਜਾਂ ਘਰਦਿਆਂ ਨਾਲ ਜਾਂ ਹੋਰ ਮਿੱਤਰਾਂ ਦੋਸਤਾਂ ਨਾਲ ਕਿਵੇਂ ਰਿਲੇਸ਼ਨ, ਮੈਂ ਨਹੀਂ ਜਾਣਾ। ਮੈਨੂੰ ਬਾਈ ਜੀ ਕਹਿ ਕੇ ਬੁਲਾ ਰਹੇ ਨੇ, ਆਪਾਂ ਵੀਰ ਜੀ ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾਓ। ਜੇ ਅਗਲਾ ਤੁਹਾਨੂੰ ਤੂੰ ਕਹਿੰਦਾ ਤਾਂ ਤੁਸੀਂ ਤੂੰ ਕਹੋ, ਠੀਕ ਹੈ ਜੀ। ਇੱਜ਼ਤ ਲਓ, ਇੱਜ਼ਤ ਦਿਓ। ਸੋ ਬ੍ਰਦਰ ਇਹ ਨਾ ਕਰੋ ਯਾਰ, ਜਿਹੜੇ ਜਿਹੜੇ ਵੀ ਤੁਹਾਡੇ ਅੱਗੇ ਦੋਸਤ ਮਿੱਤਰ ਹੋਣਗੇ, ਹੈ ਨਾ, ਇਹ ਚੀਜ਼ ਨੂੰ ਬੜਾਵਾ ਨਾ ਦਿਓ। ਕੱਲ੍ਹ ਨੂੰ ਇਹ ਟਾਈਮ ਤੁਹਾਡੇ 'ਤੇ ਆ ਗਿਆ ਨਾ, ਤਾਂ ਤੁਹਾਨੂੰ ਤੰਗ ਕਰੂਗਾ ਬ੍ਰਦਰ, ਠੀਕ ਹੈ ਜੀ। ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਵੀ ਸੁੱਖ ਮੰਗਿਆ ਕਰੋ ਵੀ ਸਾਰਾ ਸੰਸਾਰ ਰਾਜੀ ਖੁਸ਼ੀ ਰਵੇ, ਹੈ ਨਾ, ਵੀ ਛੋਟੇ ਨੂੰ ਪਿਆਰ, ਵੱਡੇ ਦੀ ਇੱਜ਼ਤ ਕਰਨ ਦਾ ਬਲ ਬਖਸ਼ੀ ਪਰਮਾਤਮਾ। ਪਰ ਤੁਸੀਂ ਨਾ ਹੋਰ ਹੀ ਚੀਜ਼ਾਂ ਨੂੰ ਖਿੱਚੀ ਫਿਰਦੇ ਹੋ ਯਾਰ, ਆਪਦੀ ਜ਼ਿੰਦਗੀ ਨੂੰ ਕੰਮ ਲਾ ਲਓ, ਕਿਤੇ ਹੋਰ ਕਿਤੇ ਬਿਜ਼ੀ ਕਰ ਲਓ। ਇਹ ਪ੍ਰਭਾਵ ਤੁਹਾਡੇ ਆਪਣੇ ਤਾਂ ਆਪਣੇ ਅਤੇ ਆਪਣੇ ਬੱਚਿਆਂ 'ਤੇ ਬਹੁਤ ਜ਼ਿਆਦਾ ਪੈਣਾ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਮੈਂ ਗੱਲਾਂ ਸਹੀ ਕਰੀਆਂ ਨੇ ਜਾਂ ਗਲਤ ਕਰੀਆਂ ਨੇ, ਬਟ ਮੈਂ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਕਰੀਆਂ ਨੇ, ਮੈਂ ਕਿਸੇ ਦੇ ਘਰ ਜਾ ਕੇ ਨਹੀਂ ਕਰਕੇ ਆਇਆ ਵੀਰੇ, ਠੀਕ ਹੈ ਜੀ। ਸੋ ਸਾਰੇ ਭਰਾ ਨੇ, ਸਾਰੀ ਇੰਡਸਟਰੀ ਭਰਾ, ਜਿੱਦਾਂ ਕਿ ਤੁਹਾਡੇ ਰਿਸ਼ਤੇਦਾਰ ਨੇ, ਇਹ ਇੰਡਸਟਰੀ ਸਾਡਾ ਪਰਿਵਾਰ ਹੈ, ਠੀਕ ਹੈ ਜੀ। ਇੱਥੇ ਕੋਈ ਦੁੱਖ ਤਕਲੀਫ ਆਉਂਦਾ ਸਾਨੂੰ ਖੜਨਾ ਪਊਗਾ ਨਾਲ ਵੀਰੇ। ਬਟ ਜੇ ਅਸੀਂ ਕਹਾਂਗੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਜਾ ਕੇ ਅਸੀਂ ਉਵੇਂ ਉੱਛਲ ਕੁੱਦਾਂ ਕਰੀ ਜਾਈਏ, ਇੱਥੋਂ ਰਾਈਟ ਜਾਣਾ ਹੈ ਨਾ, ਵੀ ਉੱਛਲ ਕੁੱਦਾਂ ਕਰੀ ਜਾਈਏ ਜੀ, ਉਹ ਚੀਜ਼ਾਂ ਨਹੀਂ ਸੋਭਾ ਦਿੰਦੀਆਂ। ਸੋ ਜੇ ਮੇਰੀ ਗੱਲ ਤੁਹਾਨੂੰ ਚੰਗੀ ਲੱਗੀ ਵੀਰੇ, ਤਾਂ ਇਹਦੇ ਥੱਲੇ ਕਮੈਂਟ ਕਰਕੇ ਜਾਂ ਬਾਕੀ ਲੋਕਾਂ ਨੂੰ ਸਮਝਾ ਦਿਓ ਵੀ ਆਹ ਚੀਜ਼ਾਂ ਨੂੰ ਜ਼ਰੂਰ ਤੁਸੀਂ ਦੇਖਿਓ ਇੱਥੇ, ਵੀ ਤੁਸੀਂ ਜ਼ਰੂਰ ਇਹ ਚੀਜ਼ਾਂ ਨੂੰ ਸੁਣਿਓ ਅਤੇ ਨਾ ਹੋਵੇ ਇੱਦਾਂ ਦੀ ਚੀਜ਼ ਅੱਗੇ। ਯਾਰ ਮੈਂ ਤਾਂ ਕਹਿੰਦਾ ਸਾਡੇ ਸਾਰੇ ਭਰਾਵਾਂ ਦਾ, ਇੰਡਸਟਰੀ ਦਾ, ਸਾਰੇ ਰਾਜੀ ਖੁਸ਼ੀ ਰਹਿਣ ਯਾਰ ਆਪਦੇ ਆਪਦੇ ਘਰ, ਹੈ ਨਾ, ਹੱਸ ਤੁਸ ਕੇ ਮਿਲੀਏ ਸਭ ਨੂੰ। ਪਰ ਜਿਹੜੀਆਂ ਤੁਸੀਂ ਚੀਜ਼ਾਂ ਆਹ ਕਰ ਰਹੇ ਹੋ ਨਾ ਯਾਰ, ਕਿਸੇ ਟਾਈਮ ਤੋਂ ਤੁਸੀਂ ਯਾਰ ਤੂੰ ਕਹਿਣਾ ਬਈ ਕਿੰਨਾ ਘੈਂਟ ਗਾਣਾ ਆ ਤੇਰਾ, ਹੈ ਨਾ, ਤੁਹਾਡੇ ਪਾਸ ਹੀ ਆ। ਜਾਂ ਫਿਰ ਯਾਰ ਤੁਸੀਂ ਨੈਗੇਟਿਵਿਟੀ ਜੀ ਫੈਲਾਉਂਦੇ ਨਾ, ਚੰਗਾ ਨਹੀਂ ਲੱਗਦਾ, ਫਿਰ ਸਾਡਾ ਕੁਛ ਆਪਣਾਪਣ ਨਹੀਂ ਲੱਗਦਾ ਹੈਗਾ, ਐਂ ਲੱਗੀ ਜਾਂਦਾ ਵੀ ਲੋਕ ਹੀ ਫਿਰਦੇ ਨੇ, ਠੀਕ ਹੈ ਜੀ। ਸੋ ਪਲੀਜ਼ ਜੇ ਕੋਈ ਇੱਦਾਂ ਦੀ ਹਰਕਤ ਕਰ ਰਿਹਾ, ਮੇਰਾ ਵੀਰ ਦੋਵੇਂ ਹੱਥ ਜੋੜ ਕੇ ਬੇਨਤੀ ਆ, ਕੁਛ ਚੰਗੀਆਂ ਚੀਜ਼ਾਂ ਫੈਲਾਓ, ਕੋਈ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ ਯਾਰ, ਇੱਦਾਂ ਨਾ ਕਰੋ, ਹੈ ਨਾ। ਅਤੇ ਬਾਕੀ ਲਵ ਯੂ ਆ ਸਾਰਿਆਂ ਨੂੰ,
ਤੇ ਪਰਮਾਤਮਾ ਕਰੇ ਇਹ ਪ੍ਰੋਬਲਮ ਸੋਲਵ ਹੋ ਜੇ। ਤੇ ਰਹਿ ਗਈ ਕਰੋਨਾ ਭਾਈ, ਹੈ ਨਾ, ਇਹ ਕਰੋਨਾ ਨਹੀਂ ਠੱਲ ਪਾ ਰਿਹਾ ਹਜੇ ਸਾਡੇ ਪਿੰਡ ਦੇ ਵਿੱਚ। ਲਾਗੇ ਸਿੰਬੜ ਦੇ ਮਟੋਡਾ ਪਿੰਡ ਹੈ ਜੀ, ਉੱਥੇ ਕੇਸ ਆ ਚੁੱਕੇ ਨੇ ਨਵੇਂ, ਕੋਈ ਦਿੱਲੀ ਤੋਂ ਆਏ ਹੋਏ ਸੀਗੇ, ਹੋ ਸਕਦਾ ਮੈਂ ਉਹ ਪੋਸਟ ਵੀ ਸ਼ੇਅਰ ਕਰੂੰਗਾ। ਤੇ ਮੋਹਾਲੀ ਦੇ ਵਿੱਚ ਵੀ ਆ ਚੁੱਕੇ ਨੇ, ਕਿੰਨੀਆਂ ਡੈਥਾਂ ਹੋ ਜਾਣੀਆਂ ਬ੍ਰਿਜ, ਕਿੰਨੇ ਨੇ ਹੁਣ 150 ਦੇ ਨੀਅਰ ਨੇ। ਮਾਲਟਨ ਐਂਡ ਸਿੱਧੂ ਮੂਸੇਵਾਲਾ ਭਾਈ, ਸਾਰੇ ਭਰਾ ਨੇ, ਸਿੱਧੂ ਵੀ ਭਰਾ ਆਪਣਾ, ਹੈ ਨਾ, ਤੇ ਹੋ ਜਾਣੀ ਯਾਰ ਦੋ, ਜਿੱਥੇ ਹੋਵੇ ਪਿਆਰ ਤੇ ਉੱਥੇ ਹੋਣ ਲੜਾਈਆਂ ਵੀ। ਜੇ ਤੁਸੀਂ ਗਾਣੇ ਨਹੀਂ ਸੁਣਦੇ ਤਾਂ ਗਾਣੇ ਵੀ ਸੁਣਿਆ ਕਰੋ, ਰੁਪਿੰਦਰ ਹੋਂਡਾ ਮੈਡਮ ਦੇ ਗਾਣੇ ਦੇ ਵਿੱਚ ਕਿਹਾ ਹੋਇਆ ਇਹ, ਜਿੱਥੇ ਹੋਵੇ ਪਿਆਰ ਤੇ ਉੱਥੇ ਹੋਣ ਲੜਾਈਆਂ ਵੀ, ਹੋਣ ਲੜਾਈਆਂ ਢੋਲਾ ਪਿੱਛੋਂ ਸੁਲਾ ਸਵਾਈਆਂ ਵੀ। ਇਹ ਯਾਰ ਹੁੰਦੇ ਨੇ ਜਿਹੜੇ ਨਾ, ਜਿਹੜੇ ਯਾਰ ਹੁੰਦੇ ਨੇ ਜਿਨ੍ਹਾਂ 'ਚ ਪਿਆਰ ਹੁੰਦਾ ਉਹੀ ਲੜਦੇ ਹੁੰਦੇ ਨੇ, ਰਾਹ ਜਾਂਦੇ ਨਾਲ ਤਾਂ ਤੁਸੀਂ ਲੜ ਨਹੀਂ ਪੈਂਦੇ। ਕੀ ਗੱਲ ਹੈ, ਬਣ ਜੂ ਸੁਲਾ, ਉਹੀ ਭਰਾ ਫਿਰ ਇਕੱਠੇ ਕੰਮ ਕਰਨਗੇ। ਇਹ ਤਾਂ ਸਾਰੇ ਦੀ ਨਿੱਜੀ ਜ਼ਿੰਦਗੀ ਵਿੱਚ ਹੁੰਦਾ। ਜੇ ਮੈਂ ਕਹਾਂ ਮੇਰੇ ਯਾਰ ਮੇਰੇ ਨਾਲ ਲੜੇ ਨਹੀਂ, ਮੇਰੇ ਤੋਂ ਟੁੱਟੇ ਨਹੀਂ, ਜੁੜੇ ਵੀ ਨੇ ਭਾਈ, ਟੁੱਟੇ ਵੀ ਨੇ, ਜਾਂ ਤੁਸੀਂ ਆਪਣੇ ਵੱਲ ਦੇਖ ਲਓ ਯਾਰ, ਤੁਹਾਡੇ ਨਾਲ ਵੀ ਜੁੜੇ ਹੁੰਦੇ, ਟੁੱਟੇ ਨੇ। ਸੋ ਕੋਈ ਗੱਲ ਨਹੀਂ, ਵਧੀਆ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ ਯਾਰ ਭਰਾ, ਮੈਂ ਤਾਂ ਇਹ ਚਾਹੁੰਦਾ, ਠੀਕ ਹੈ ਜੀ, ਵੀ ਖੁਸ਼ੀ ਵਾਲੀਆਂ ਗੱਲਾਂ ਜਿਹਦੇ ਨਾਲ ਕਿਸੇ ਨੂੰ ਬਹੁਤ, ਸਵੇਰੇ ਸਵੇਰੇ ਉੱਠ ਕੇ ਜਦੋਂ ਕੋਈ ਫੇਸਬੁੱਕ ਖੋਲ੍ਹੀ ਦੀ ਹੈ ਜਾਂ ਕੋਈ ਇੰਸਟਾਗ੍ਰਾਮ ਜਾਂ ਯੂਟਿਊਬ ਖੋਲ੍ਹੀ ਦਾ, ਮਾੜੀ ਖਬਰ ਆ ਜੇ ਨਾ ਸਾਹਮਣੇ, ਐਂ ਲੱਗੀ ਜਾਂਦਾ ਯਾਰ ਸਾਲਾ ਕੁਛ ਚੰਗਾ ਹੋ ਜੂਗਾ ਭਰਾ। ਹਰ ਇੱਕ ਇੰਡਸਟਰੀ ਦਾ ਬੰਦਾ ਇਨਸਾਨ ਆ, ਠੀਕ ਹੈ, ਉਹਨੂੰ ਇਨਸਾਨ ਏ ਰਹਿਣ ਦਿਓ, ਵੀ ਉਹ ਵੀ ਇੱਕ ਫੈਮਿਲੀ ਮੈਂਬਰ ਆ ਯਾਰ, ਉਹਦੀ ਵੀ ਇੱਕ ਫੈਮਿਲੀ ਆ, ਉਹਦੇ ਵੀ ਇੱਕ ਸੁਪਨੇ ਨੇ। ਸੋ ਉਹ 'ਚ ਉਹਨਾਂ ਨੂੰ ਪੂਰੇ ਕਰਨ ਦੀ ਹੈਲਪ ਕਰਿਆ ਕਰੋ। ਸੋ ਖੁਸ਼ ਰਿਹਾ ਕਰੋ ਅਤੇ ਚੰਗੀਆਂ ਚੀਜ਼ਾਂ ਨੂੰ ਤੁਸੀਂ ਅੱਗੇ ਵਧਾਵਾ ਦਿਆ ਕਰੋ, ਮਾੜੀਆਂ ਚੀਜ਼ਾਂ ਨੂੰ ਉੱਥੇ ਖਤਮ ਕਰਨ ਦੀ ਕੋਸ਼ਿਸ਼ ਕਰਿਆ ਕਰੋ ਵੀ।